ਟੀ ਪੁੱਕੀ ਜਾਣਾ ਅੱਜ ਅੱਜ ਕਹਿੰਦੇ ਟ੍ਰੇਨ ਨਾਲ ਰੇਸ ਲਾਉਣੀ ਆ ਅੱਛਾ ਤਾਂ ਹੋਬਿਟਨ ਮੂਵੀ ਸੈਟ ਇਹਨਾਂ ਨੇ ਲਿਖਿਆ ਗਾਂ ਦੇਖੋ ਕਿੱਡੀ ਵੱਡੀ ਬਣਾ ਕੇ ਖੜਾਈ ਆ ਨਿਊਜ਼ੀਲੈਂਡ ਦੀ ਸਭ ਤੋਂ ਭਾਰੀ ਕੀਵੀ ਫਰੂਟ ਦੀ ਖੇਤੀ ਜਾਣ ਕੇ ਇੱਥੇ ਕੀਤੀ ਜਾਂਦੀ ਆ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵੈਲਕਮ ਟੂ ਮਾਈ ਚੈਨਲ ਰਵਿੰਦਰ ਸਿੰਘ ਤੇ ਅੱਜ ਤੁਹਾਨੂੰ ਆਪਾਂ ਲੈ ਕੇ ਜਾਵਾਂਗੇ ਜੀ ਤਰੰਗੇ ਮਾਊਂਟ ਤੇ ਟੀ ਪੁੱਕੀ ਜਾਣਾ ਅੱਜ ਆਪਣੇ ਦੋਸਤ ਦਾ ਯਾਨੀ ਕਿ ਖੰਡਪੜ ਸਾਹਿਬ ਦਾ ਉਹਨਾਂ ਨੇ ਪਾਠ ਰਖਾਇਆ ਹੈ ਤੇ ਉਸ ਤੋਂ ਬਾਅਦ ਯਾਨੀ ਕਿ ਤੁਹਾਨੂੰ ਲੈ ਕੇ ਜਾਵਾਂਗੇ ਸਾਰੇ ਕਿਤੇ ਘੁਮਾਵਾਂਗੇ ਅੱਜ ਜਿੱਥੇ ਜਿੱਥੇ ਵੀ ਅਸੀਂ ਜਾਣਾ ਤੇ ਅੱਜ ਦਾ ਵਲੋਗ ਥੋੜ੍ਹਾ ਜਿਹਾ ਇੰਟਰਸਟਿੰਗ ਹੋਊਗਾ ਮੇਰੇ ਹਿਸਾਬ ਨਾਲ ਤੇ ਦੇਖਦੇ ਹਾਂ ਜੀ ਕੀ ਹੁੰਦਾ ਹਾਂਜੀ ਸਾਡੀ ਟੀਮ ਆ ਗਈ ਥੋੜ੍ਹੀ ਜੀ ਹੋਰ ਬੰਦੇ ਸ਼ਾਮਲ ਹੋ ਗਏ ਸਾਡੀ ਟੀਮ 'ਚ ਠੀਕ ਹੈ ਤੇ ਆਹ ਸਾਡੀ ਟੀਮ ਇੱਥੇ ਰਹਿ ਚੱਲੀ ਇਹ ਸਾਡੀ ਗੁੜੀਆ ਬਿਮਾਰ ਆ ਤਾਂ ਕਰਕੇ ਚਲੋ ਕੋਈ ਗੱਲ ਨਹੀਂ ਇਹਨਾਂ ਨਾਲ ਉਹ ਸਾਡਾ ਫੇਮਸ ਗਾਇ ਜਿਹੜਾ ਚਾਹ ਪੀ ਰੋ ਚਲੋ ਕੋਈ ਗੱਲ ਨਹੀਂ ਇਹਨਾਂ ਨਾਲ ਕਲੈਬ ਅਗਲੀ ਵਾਰੀ ਕਰਾਂਗੇ ਨੌ ਵਾਰੀ ਹੁਣ ਅਸੀਂ ਨਿਕਲਦੇ ਹਾਂ ਬਾਏ ਬਾਏ ਕਰੀ ਜਾਂਦੀ ਬਾਏ ਬਾਏ ਹਾਂਜੀ ਆਉਣ ਦਾ ਵੇ ਜਾ ਰਿਹਾ ਜੀ ਤੇ ਆਪਣਾ ਅੱਜ ਕਹਿੰਦੇ ਟ੍ਰੇਨ ਨਾਲ ਰੇਸ ਲਾਉਣੀ ਆ ਪਰ ਟ੍ਰੇਨ ਤੁਹਾਨੂੰ ਪਤਾ ਹੀ ਆ ਆਪਾਂ ਕਿੱਥੇ ਲੜ ਲਈਦੀ ਆ ਇਹ ਹੈਗੀ ਆ ਮਾਲ ਗੱਡੀ ਸਾਡੀ ਹੈਗੀ ਆ ਆਪਣੀ ਪਰਸਨਲ ਗੱਡੀ ਜਿਹਨੂੰ ਇਸ ਕਰਕੇ ਯਾਨੀ ਕਿ ਔਖਾ ਬਾਕੀ ਵੈਦਰ ਵਧੀਆ ਅੱਜ ਮੀਂਹ ਜੇ ਨਾ ਆਵੇ ਤਾਂ ਬਹੁਤ ਸੋਹਣਾ ਵੈਦਰ ਆ ਲੈ ਕੇ ਮੇਰੀ ਗੱਡੀ ਡੋਲ ਗਈ ਵੀਰ ਮੈਨੂੰ ਨਾ ਆਹ ਵੀਡੀਓ 'ਚ ਮੈਨੂੰ ਡਰ ਲੱਗਦਾ ਹੀ ਬੜਾ ਬਗਾਨਿਆਂ ਨੇ ਕੀ ਕਰਨਾ ਯਾਰ ਇਹਨੂੰ ਕਹਿੰਦੇ ਕਾਲਜੋਗ ਹੋਰ ਕੀ ਕਾਲਜੋਗ ਸਹਿਤ ਲੱਗੇ ਹੋਏ ਆ ਇਹੀ ਹੁੰਦਾ ਭਾਬੀ ਨੇ ਅੱਜ ਤੱਕ ਤੈਨੂੰ ਕੀਤਾ ਨਹੀਂ ਭਾਬੀ ਕੀਤਾ ਤੁਸੀਂ ਹਾਂਜੀ ਹਾਂਜੀ ਫੇਰ ਠੀਕ ਇਹਨੇ ਵਿਚਾਰੀ ਨੇ ਬਣਾ ਕੇ ਸਭ ਤੋਂ ਪਹਿਲਾਂ ਚਰਨ ਮੇਰਾ ਆਪ ਹੀ ਕੀਤਾ ਠੀਕ ਫੇਰ ਮੈਂ ਕੀਤਾ ਇਹ ਰਸਤੇ ਚ ਆ ਗਿਆ ਜੀ ਮੋਰਨਜ਼ਵਿਲ ਇੱਕ ਜਿਹੜਾ ਕਿ ਪਿੰਡ ਕਹਿ ਸਕਦੇ ਹਾਂ ਤੁਸੀਂ ਆਪਾਂ ਮਿਲਟਨ ਦੇ ਨੇੜੇ ਆ ਤੇ ਇੱਥੇ ਦੇ ਦੇਖੋ ਕਿਸਾਨਾਂ ਨੇ ਗਾਂ ਦੇਖੋ ਕਿੱਡੀ ਵੱਡੀ ਬਣਾ ਕੇ ਖੜਾਈ ਹੈ ਇਹ ਕਹਿੰਦੇ ਵੀ ਇਹਨਾਂ ਦਾ ਮੰਨਣਾ ਹੈ ਕਿ ਵੀ ਜਿੱਡੀ ਵੱਡੀ ਅਸੀਂ ਗਾਂ ਖੜਾਵਾਂਗੇ ਯਾਨੀ ਕਿ ਇਹਨਾਂ ਨੂੰ ਗਾਵਾਂ ਨੂੰ ਯਾਨੀ ਕਿ ਉਹ ਮਿਲਦੀ ਆ ਮੋਟੀਵੇਸ਼ਨ ਉਹ ਦੁੱਧ ਬਹੁਤ ਜ਼ਿਆਦਾ ਦਿੰਦੀਆਂ ਨੇ ਤੇ ਇਸ ਲਈ ਇਹ ਗਾਂ ਇੱਕ ਪਿੰਡ ਆ ਰਿਹਾ ਉੱਥੇ ਸਾਰੇ ਕਿਤੇ ਥਾਂ ਥਾਂ 'ਤੇ ਗਾਵਾਂ ਨੇ ਬਟ ਅਸੀਂ ਹੁਣ ਪਿੰਡ 'ਚ ਨਹੀਂ ਜਾਵਾਂਗੇ ਅਸੀਂ ਹੁਣ ਚੜ੍ਹਨਾ ਆ ਆਪਣਾ ਮੋਟਰਵੇ 'ਤੇ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਇੱਧਰੋਂ ਰਾਈਟ ਜਾ ਰਹੇ ਹਾਂ ਅਤੇ ਹੋਰ ਜੋ ਵੀ ਰਸਤੇ 'ਚ ਜੋ ਵੀ ਵਧੀਆ ਵਧੀਆ ਚੀਜ਼ਾਂ ਆਉਣਗੀਆਂ ਤੁਹਾਨੂੰ ਸਾਰੀਆਂ ਅਸੀਂ ਦਿਖਾਵਾਂਗੇ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤੁਹਾਡਾ ਇੰਟਰਟੇਨਮੈਂਟ ਵਧੀਆ ਹੋ ਜਾਵੇ ਨੇਚਰ ਦਾ ਵਿਊ ਦੇਖ ਲਓ ਹੀ ਸਾਹਮਣੇ ਪਹਾੜੀਆਂ ਧੁੰਦਲੀਆਂ ਦਿਖ ਰਹੀਆਂ ਨੇ ਬਟ ਹੋਰ ਥੋੜ੍ਹੇ ਸਮੇਂ ਤੱਕ ਅਸੀਂ ਜਾਣੀ ਕਿ ਉਹ ਪਹਾੜੀਆਂ ਦੇ ਉੱਤੇ ਤੁਹਾਨੂੰ ਦੱਸਾਂਗੇ ਕਿ ਇੱਥੇ ਗਾਵਾਂ ਹੁੰਦੀਆਂ ਮੈਨੂੰ ਲੱਗਦਾ ਵਿਚਾਰੀਆਂ ਦੁੱਧ ਦੇਣ ਗਈਆਂ ਅੱਜ ਦੇਖ ਨਹੀਂ ਰਹੀਆਂ ਹਾਲੇ ਅਤੇ ਇੱਥੇ ਜਾਣੀ ਕਿ ਕਾਫੀ ਆਪਣੇ ਕਿਸਾਨਾਂ ਨੇ ਗਾਵਾਂ ਦੀ ਖੇਤੀ ਬਹੁਤ ਵਧੀਆ ਕਰਦੇ ਆ ਕਾਫੀ ਜਾਣੀ ਕਿ ਮਿਲਕ ਦੀ ਇੱਥੇ ਪ੍ਰੋਡਕਸ਼ਨ ਬਹੁਤ ਜ਼ਿਆਦਾ ਆ ਆ ਗਿਆ ਜੀ ਕ੍ਰੋਸਵੇ ਅਤੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ ਨੂੰ ਕੋਰੋਮੰਡਲ 70 ਕਿਲੋਮੀਟਰ ਮਾਟਾ ਮਾਟਾ ਅਸੀਂ ਜਾਵਾਂਗੇ ਇੱਧਰ ਨੂੰ ਰਾਈਟ ਸਾਈਡ ਅਤੇ ਹੁਣ ਚੜ੍ਹਦੇ ਅਸੀਂ ਕਾਫੀ ਫਾਸਟ ਆ ਰਹੀਆਂ ਗੱਡੀਆਂ ਚਲੋ ਇੱਧਰ ਉੱਧਰ ਦੇਖ ਕੇ ਬਹੁਤ ਹੀ ਧਿਆਨ ਨਾਲ ਅਸੀਂ ਕਰਾਂਗੇ ਹੁਣ ਕ੍ਰੋਸ ਹਾਂ ਦੇਖ ਲਓ ਕਿਸੇ ਦਾ ਚਰਚ ਕਿੱਥੇ ਬਿਲਕੁਲ ਬਣੀ ਹੈ ਕੋਰਨਰ 'ਤੇ ਇੱਥੇ ਵੀ ਆਉਂਦੇ ਹੋਣੇ ਲੋਕ ਹੋਰੇ ਭਗਤੀ ਕਰਨ ਓ ਵਾਓ ਲੁੱਕ ਐਟ ਦੀਸ ਗਾਓਸ ਕਿੰਨੀਆਂ ਗਾਵਾਂ ਦੇਖੋ ਇਹਨੇ ਬੰਦੇ ਨੇ ਰੱਖੀਆਂ ਇਹ ਆ ਨਿਊਜ਼ੀਲੈਂਡ ਦੇ ਰਿਚ ਫਾਰਮਰ ਜਿਹਨੂੰ ਆਪਾਂ ਕਹਿੰਦੇ ਯਾਨੀ ਕਿ ਇੱਕ ਇੱਕ ਗਾਂ ਲਾ ਲਓ $10,000 ਦੀ ਇਹਨਾਂ ਦੀ ਅਤੇ ਆਹ ਬੱਚੜੇ ਪੰਜ ਦੇ ਲਾ ਲਓ ਵੀ ਕਿੰਨੇ ਕਮੀਰ ਹੋਣਗੇ ਆਹ ਢਾਈ ਵਾਲੇ ਵੀ ਹੈਗੇ ਆ ਦੁੱਧ ਦਾ ਹਿਸਾਬ ਤਾਂ ਹੋ ਜਾਣ ਕਿ ਜਿਹੜਾ ਵੱਧ ਦੁੱਧ ਦਿੰਦੀਆਂ 10,000 ਦੀਆਂ ਇੱਕ ਗਾਂ ਜਿਹੜਾ ਹਿਸਾਬ ਜਿਹਾ ਦਿੰਦੀ ਆ 5 ਦੀ ਅਤੇ ਬਾਕੀ ਬੱਛੜੇ ਵਿਚਾਰੇ 2-2.5 ਦੇ ਹੁੰਦੇ ਆ ਜਿਹੜੇ ਦੁੱਧ ਨਹੀਂ ਦਿੰਦੇ ਮੈਂ ਖਾ ਅਤੇ ਜਿਹੜੇ ਕੱਟਰ ਹੁੰਦੇ ਆ ਉਹ ਤਾਂ ਵਿਚਾਰਿਆਂ ਨੂੰ ਦੇਖਣ ਨਹੀਂ ਦਿੰਦੇ ਇਹ ਨਾਲ ਹੀ ਚੱਕਦੇ ਉਹਨਾਂ ਦੀਆਂ ਟਿੱਕੀਆਂ ਬਣਦੀਆਂ ਬੀਫ ਵਾਲੀਆਂ ਬਾਈ ਖਾਂਦਾ ਭਾਵੇਂ ਨਹੀਂ ਗਾ ਬਟ ਇਹਨੂੰ ਪਤਾ ਸਾਰਾ ਖਾਂਦਾ ਅੱਛਾ ਓਕੇ ਦੇਖ ਲਓ ਇਹ ਬਾਈ ਯਾਨੀ ਕਿ ਬਹੁਤ ਵਧੀਆ ਕੰਮ ਨਹੀਂ ਕਰ ਰਿਹਾ ਵੈਸੇ ਤਾਂ ਟਰੈਕਿੰਗ ਦਾ ਬਾਕੀ ਕੰਮ ਇੱਥੇ ਬਹੁਤ ਆ ਤੁਹਾਨੂੰ ਟਰੱਕ ਵੀ ਬਹੁਤ ਦੇਖਣ ਨੂੰ ਮਿਲਣਗੇ ਸੜਕ 'ਤੇ ਨਿਊਜ਼ੀਲੈਂਡ ਦੇਸ਼ ਭਾਵੇਂ ਬਹੁਤ ਵੱਡਾ ਨਹੀਂ ਪਰ ਟਰੱਕ ਬਹੁਤ ਵੱਡੀ ਮਾਤਰਾ 'ਚ ਚੱਲਦੇ ਉਰੇ ਵੀ ਯਾਨੀ ਇੱਥੇ ਬੰਦਾ ਵਧੀਆ ਬਿਜ਼ਨਸ ਕਰ ਸਕਦਾ ਟਰੱਕਾਂ ਦਾ ਬਾਕੀ ਗ੍ਰੀਨਰੀ ਤੁਹਾਡੇ ਸਾਹਮਣੇ ਆ ਜਿਹਨੇ ਦੇਖਣੀ ਹੋਵੇ ਹਰ ਤਰ੍ਹਾਂ ਦੀ ਛੱਲੀਆਂ ਵਾਲੀ ਗ੍ਰੀਨਰੀ ਘਾਹ ਵਾਲੀ ਗ੍ਰੀਨਰੀ ਜਿਹੜੀ ਮਰਜ਼ੀ ਦੇਖ ਲਓ ਇਹ ਛੱਲੀਆਂ ਲੱਗੀਆਂ ਨੇ
ਆ ਛੱਲੀਆਂ ਇੱਥੇ ਖਾਣ ਨੂੰ ਮਿੱਠੀਆਂ ਮਿੱਠੀਆਂ ਕਿਸਾਨ ਭਾਵੇਂ ਨਹੀਂ ਦਿੰਦੇ ਤੋੜਨ ਇੱਥੇ ਇੰਡੀਆ ਨੂੰ ਪਰ ਫਿਰ ਵੀ ਕੋਈ ਨਾ ਕੋਈ ਲੰਮੀ ਬਾਹ ਕੱਢ ਗਏ ਪਰ ਕਈ ਬੰਦੇ ਕੰਧਾ ਕੁੰਧਾ ਟੱਪ ਕੇ ਵੀ ਜਾਂਦੇ ਆ ਕੰਧਾ ਕੁੰਧਾ ਟੱਪ ਗਏ ਤਾਂ ਅਸੀਂ ਮਾਰਿਆ ਸੀ ਮੋਰਚਾ ਇੱਕ ਵਾਰੀ ਉਹ ਵੀਡੀਓ ਅਸੀਂ ਯਾਨੀ ਕਿ ਬਣਾ ਨਹੀਂ ਸਕੇ ਸੋਰੀ ਯਾਨੀ ਕਿ ਕਹਿੰਦੇ ਵੀ ਕਿਸਾਨ ਯਾਨੀ ਕਿ ਆਪਣੀਆਂ ਗਾਵਾਂ ਦਾ ਇੰਨਾ ਧਿਆਨ ਰੱਖਦੇ ਆ ਕਿ ਜਿੰਨੀਆਂ ਵੀ ਛੱਲੀਆਂ ਲੱਗੀਆਂ ਨਾ ਯਾਨੀ ਕਿ ਛੱਲੀਆਂ ਵੇਚਦੇ ਨਹੀਂ ਹੈਗੇ ਤੋੜ ਕੇ ਆਪਣੀਆਂ ਗਾਵਾਂ ਨੂੰ ਹੀ ਚੁਕਾ ਦਿੰਦੇ ਆ ਵੀ ਚੱਲ ਵਧੀਆ ਮਿੱਠਾ ਮਿੱਠਾ ਖਾਣਗੀਆਂ ਤਾਂ ਚੰਗਾ ਖੁਸ਼ ਹੋ ਕੇ ਵਧੀਆ ਦੁੱਧ ਦੇਣਗੀਆਂ ਯਾਨੀ ਕਿ ਇਹ ਚੀਜ਼ ਇੱਥੇ ਬਹੁਤ ਵਧੀਆ ਮੈਨੂੰ ਲੱਗਦੀ ਹੈ ਗੋਰਿਆਂ ਦੀ ਲਾਲਚੀ ਬਹੁਤ ਘੱਟ ਨੇ ਫਿਰ ਗਾਵਾਂ ਨੂੰ ਵੀ ਪੂਰਾ ਖੁਸ਼ ਰੱਖਦੇ ਆ ਇੰਡੀਪੈਂਡੈਂਟ ਰਹੇ ਗਾਵਾਂ ਯਾਨੀ ਕਿ ਹੈ ਨਾ ਆਪਣੇ ਕੋਈ ਸੰਗਲ ਨਹੀਂ ਪਾਉਂਦੇ ਕੋਈ ਲੈਣਾ ਨਹੀਂ ਦੇਣਾ ਨਹੀਂ ਉਹ ਦੇਖ ਲਓ ਐਂ ਵਧੀਆ ਮੌਜ ਨਾਲ ਆਪਣਾ ਖਾਂਦੀਆਂ ਨੇ ਪੀਂਦੀਆਂ ਨੇ ਮੌਜ ਕਰਦੀਆਂ ਨੇ ਖੁੱਲ੍ਹੇ ਦਿਲ ਨਾਲ ਯਾਨੀ ਕਿ ਫਿਰ ਦੁੱਧ ਵੀ ਵਧੀਆ ਦਿੰਦੀਆਂ ਕਹਿਣ ਤੋਂ ਭਾਵ ਹੈ ਨਾ ਸਟ੍ਰੈਸ ਫਰੀ ਵਾਲਾ ਦੁੱਧ ਤੁਸੀਂ ਪੀਂਦੇ ਆ जरूर उतर के दिखावांगे क्योंकि टाउन उतर के देखने वाला यानी यार कितनी सोहनी एक हट इन्होंने बनाई है गोरियां ने सिर्फ लोगों ने देखने लिए बनाई है जो यानी कि इतों कोई है ना सरकार ने यानी कि सोर्स ऑफ इनकम बनाया यानी काफ़ी वधिया विदाउट सोर्स ऑफ इनकम लोगों को वधिया चीज़ यानी कि दे रहे हैं अभी सड़क क्रॉस करके उधर तुम दिखाने अगे जाके सारे बजुर्ग ने जी रिटायर्ड बंदे ये अपनी वक्री मौज करते हैं अपनी साड़ी आज टीम देख लो आ हाँ तुम जानते हो प्रभजोत आ मेरा वीर जगदीप ते उन्होंने आज ते आ गा जी मैं ते हुण थानू मैं अगे दिखाउणा की इन्होंने बनाया अच्छा ये हॉबिटन मूवी सैट इन्होंने लिखा ਹੌਬਿਟਨ ਮੂਵੀ ਸੈੱਟ ਅੱਛਾ ਕਿ ਇੱਥੇ ਮੈਂ ਵੀ ਪਹਿਲੀ ਵਾਰੀ ਆਇਆ ਦੇਖਣਾ ਅੰਦਰ ਕੀ ਆ ਆਇਆ ਫਿਰ ਅੰਦਰ ਦੇਖ ਆਈ ਕੀ ਪਰ ਆਪਾਂ ਤਾਂ ਹੁਣ ਜਾਣਾ ਨਹੀਂ ਜਾਣਾ ਤਾਂ ਨਹੀਂਗਾ ਬਟ ਚਲ ਦੇਖ ਲੈਂਦੇ ਆ ਟਿਕਟਸ ਮਿਲਦੀ ਆ ਮੂਵੀ ਸੈੱਟ ਤੇ ਜਾਣ ਦੀ ਸੀਨੀਅਰਸ ਵਗੈਰਾ ਨੇ ਸਮਾਨ ਵਗੈਰਾ ਜਾਣ ਕੇ ਰੱਖਿਆ ਇਹਨਾਂ ਨੇ ਯਾਦ ਖਵਾਏ ਲਵ ਮਾਟਾ ਮਾਟਾ ਇੰਜਣ ਆਹ ਜਿਹੜੀ ਹੱਟ ਤੁਸੀਂ ਦੇਖ ਰਹੇ ਸੀ ਬਾਹਰੋਂ ਆਹ ਬੈਠਾ ਕੋਈ ਆਪਣਾ ਵੀਰ ਪਤਾ ਨਹੀਂ ਕੌਣ ਹੈ ਜੀ ਤੁਸੀਂ ਹੁਣ ਆਪ ਦੇਖ ਲਓ ਕਮੈਂਟ ਬਾਕਸ 'ਚ ਦੱਸੋ ਤੁਹਾਨੂੰ ਕਿਹਦੇ ਵਰਗਾ ਲੱਗਦਾ ਹੈ ਥੋੜ੍ਹਾ ਬਹੁਤ ਤੁਸੀਂ ਸਮਝ ਗਏ ਹੋ ਕਿ ਮੇਰਾ ਇਸ਼ਾਰਾ अच्छा ये जाने के हॉबिटन मूवी जी ना रॉड ऑफ रिंग जाने के किरदार तो हम अस इन्हों का फोटो खिचा रहे हैं ठीक है जी लो जी साड़ी इंस्टाग्राम से हम आजूगी भी इन्होंने टैग कर देने सू फोटो वीडियोस तो वह भी थोड़ा असं शो कर देंगे कि यानी कि हॉबिटन मूवी सैट के हिसाब न यानी कि इन्होंने सैटअप किया इतने सारा तुम देख सकते हो तो लॉर्ड ऑफ रिंग यार अनफॉर्चुनेटली मैं अज तक देखी नहीं गई है मैंने जरूर देखनी पैनी है फिर मैं थोड़ा ये बारे ज्यादा दस सकता जिन्होंने जिन्होंने देखी हाँ बनी बार की न्यूजीलैंड ही है तो माई बैठ के मैं अज तक देखी नहीं इतों टिकट लैके जाते बाय बस ओके जाके सारा सैट की व्यूइंग करा ओके नैक्सट टाइम फिर आप इतने ही आवेंगे फिर आप दिखाने टिकट लाके फिर इतों जानी जो भी आए तो फिर इन फ्यूचर थानू भी दिखावे बहुत सोहना सैट आ देखो तुम दोबारा देख लो एक बार ओके थैंक यू वेरी मच बाय चलो जी हम चलते हैं अगले टूर से साडा रस्ते थोड़ा जा स्टे वाओ ये साडा न्यूजीलैंड का कीवी बर्ड है जी जेड़ा कि बहुत रेयर दिखता बट ये जानी कि इतने का साडा नैशनल बर्ड है एनिमल भी कह सकते हैं टू इन वन बस हम जाने जी अगले ट्रिप ते हुण साडी ओह खड़ी गड्डी ते हुण असीं माटा माट तो निकल के अगे हुण अगे की आऊगा काई माई हाँ काई माई तो रुकांगे उत्थे भी थोड़ा जिहा दिखावांगे क्विकली क्योंकि साडे कोल टाइम घट आ जिथे असीं प्रोग्राम ते जाणा कि उत्थों ही ना लेट हो जाईए मैं
ਆ ਦੇਖੋ ਕਲੌਕ ਕਿੰਨਾ ਸੋਹਣਾ ਲਾਇਆ ਯਾਨੀ ਕਿ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਕਹਿ ਸਕਦੇ ਹੋ ਆ ਦੇਖੋ ਲੈ ਹਾਰਸ ਰਾਈਡਰ ਆ ਇਹਨੂੰ ਕਹਿੰਦੇ ਆ ਜੌਕੀ ਯਾਨੀ ਕਿ ਹਰ ਚੀਜ਼ ਦਾ ਰਹਿਣਾ ਯਾਨੀ ਕਿ ਪੂਰਾ ਪ੍ਰੋਪਰ ਧਿਆਨ ਰੱਖਿਆ ਜਿਹੜੀ ਜਿਹੜੀ ਚੀਜ਼ ਵੀ ਯਾਨੀ ਕਿ ਨਿੱਕੀਆਂ ਨਿੱਕੀਆਂ ਚੀਜ਼ਾਂ ਹਾਂ ਬਹੁਤ ਸੋਹਣਾ ਬਣਾਇਆ ਯਾਰ ਬਹੁਤ ਸੋਹਣਾ ਟਾਊਨ ਆ ਨਿੱਕਾ ਜਿਹਾ ਬਟ ਮੈਨੂੰ ਬਹੁਤ ਪਸੰਦ ਆਇਆ ਸਿੰਮੇ ਦਾ ਟਾਊਨ ਆ ਸਿੰਮੇ ਦੀ ਪਰਮਿਸ਼ਨ ਤੋਂ ਬਿਨਾਂ ਵੀਡੀਓ ਨਹੀਂ ਬਣਾ ਸਕਦੇ ਸਿੰਮਾ ਬਾਈ ਯਾਨੀ ਕਿ ਸਾਡਾ ਇੱਥੇ ਕੰਮ ਕਰਦਾ ਵੀਰ ਹੁਣ ਇੰਡੀਆ ਗਿਆ ਨਹੀਂ ਤਾਂ ਉਹਨੂੰ ਵੀ ਅਸੀਂ ਜ਼ਰੂਰ ਫੋਟੋ ਦੇਖੋ ਕਿਹਨੇ ਸੋਹਣੇ ਲੈਣਾ ਸੀ ਹਾਂ ਬਹੁਤ ਸੋਹਣੀ ਬਿਊਟੀ ਯਾਨੀ ਕਿ ਨਾਈਸ ਆ ਯਾਰ ਮੇਲਾ ਹੈ ਇੱਥੇ ਕਿੱਥੇ ਮੇਲਾ ਲੱਗਿਆ ਉਹ ਆ ਅੱਜ ਤਾਂ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ ਯਾਨੀ ਕਿ ਕੀ ਕੀ ਚੀਜ਼ ਸਮਝ ਦਿਖਾ ਦਈਏ ਬਟ ਤੁਸੀਂ ਇਦਾਂ ਹੀ ਦੇਖ ਲਓ ਕੱਢੀ ਕਿਹੜਾ ਯਾਨੀ ਮੜੇ ਨਹੀਂ ਜੱਗ ਹਾਂ ਹਾਂ ਦੇਖੀ ਨਹੀਂ ਦੇਖੋ ਨਾ ਤੂੰ ਲੇਟ ਹੋ ਜਾਣਾ ਵਾਪਸੀ ਦੇ ਦੇਖ ਲਾਂਗੇ ਜੇ ਹੁਣ ਵਾਪਸੀ ਦੇ ਕਿੱਥੋਂ ਹੋਣਾ ਬੰਦ ਹੋ ਅੱਛਾ ਬੰਦ ਕਾਫੀ ਵੱਡਾ ਆ ਇੱਧਰ ਵੀ ਹੈਗਾ ਹਾਂ ਬਹੁਤ ਤਗੜਾ ਇੱਥੇ ਇੱਕ ਵਾਰੀ ਤੇ ਆਏ ਆ ਇਦਾਂ ਦੀ ਐਗਜ਼ੀਬਿਸ਼ਨ ਤੇ ਕਾਫੀ ਚੀਜ਼ਾਂ ਹੁੰਦੀਆਂ ਖਾਣ ਪੀਣ ਹੁੰਦਾ ਯਾਨੀ ਕਿ ਤੇ ਥੋੜੇ ਸੁਵੀਨੀਅਰ ਵਗੈਰਾ ਤੇ ਹੋਰ ਅੰਟੀ ਚੀਜ਼ਾਂ ਪਈਆਂ ਹੁੰਦੀਆਂ ਬਰੁਕ ਲੱਗ ਗਈ ਉਹ ਰਹਿਣ ਦੇ ਚੱਲੀਏ ਲੇਟ ਹੋ ਜਾਣਾ ਵਾਹ ਜੀ ਵਾਹ ਜੰਨਤ ਕਹਿੰਦੇ ਆ ਨਿਊਜ਼ੀਲੈਂਡ ਦੀ ਜੰਨਤ ਦੇਖ ਸਕਦੇ ਤੁਸੀਂ ਇਹਨੂੰ ਕਹਿੰਦੇ ਆ ਸਵਰਗ ਭਾਈ ਹੋਰ ਕਿੱਥੇ ਸਵਰਗ ਇਹ ਵੀ ਇਹਦੇ 'ਚ ਵੀ ਬੰਦੇ ਨੇ ਸਵਰਗ ਨਾਲ ਦੇ ਫੇਸ ਤਾਂ ਔਖਾ ਦੇਖਣ ਵਾਲੀ ਬਸ ਅੱਖ ਚਾਹੀਦੀ ਬੰਦੇ ਦੀ ਬਹੁਤ ਸੋਹਣਾ ਵੀ ਕਾਫੀ ਯਾਨੀ ਕਿ ਲਾ ਲਓ ਤੁਸੀਂ 6000 ਤੋਂ 7000 ਤੱਕ ਦੀ ਉਚਾਈ ਹੈਗੀ ਹੈ ਕਹਿੰਦੇ ਚਲੋ ਆ ਜਾਓ ਫਿਰ ਦਿਖਾਈਏ ਤੁਹਾਨੂੰ ਬਾਹਰ ਉੱਤਰ ਕੇ ਕੀ ਹਿਸਾਬ ਤਾ ਵਾ ਬਹੁਤ ਪਹਾੜੀ ਉੱਚੀ ਆ ਤੇ ਇਹ ਮੈਂ ਉੱਪਰ ਚੜ੍ਹ ਕੇ ਦਿਖਾਉਣਾ ਤੁਹਾਨੂੰ ਉਹ ਦੇਖੋ ਕਿੰਨੀਆਂ ਨਿੱਕੀਆਂ ਨਿੱਕੀਆਂ ਗੱਡੀਆਂ ਦੇਖਦੇ ਹਾਂ ਉਹ ਉੱਥੋਂ ਜਾਣੀ ਆਇਆ ਨਹੀਂ ਨੀਚੇ ਤੋਂ ਅਸੀਂ ਅਤੇ ਇੱਧਰ ਹੁਣ ਤੁਸੀਂ ਦੇਖ ਸਕਦੇ ਹੋਰ ਉੱਤੇ ਚੜ੍ਹ ਕੇ ਦਿਖਾਉਣਾ ਤੁਹਾਨੂੰ ਮੈਂ ਕੋਸ਼ਿਸ਼ ਕਰਦਾ ਇਹਦੇ 'ਤੇ ਚੜ੍ਹ ਕੇ ਦਿਖਾਉਣਾ ਵਾਹ ਜੀ ਵਾਹ ਬਹੁਤ ਸੋਹਣਾ ਹੈ 360 ਵਿਊ ਦਿਖਾਉਣ ਲੱਗਾ ਮੈਂ ਇੱਧਰ ਸੜਕ ਜਾ ਰਹੀ ਹੈ ਜਿੱਧਰੋਂ ਅਸੀਂ ਜਾਣਾ ਟਰੱਕ ਦਿਸਦੇ ਆ ਹਾਂ ਉਹ ਉੱਥੋਂ ਨੀਚੇ ਤੋਂ ਦੇਖੋ ਅਸੀਂ ਹਾਂ ਦਿਖ ਰਿਹਾ ਬਹੁਤ ਨੀਚੇ ਤੋਂ ਯਾਨੀ ਕਿ ਆ ਰਹੀਆਂ ਗੱਡੀਆਂ ਨਿਊਜ਼ੀਲੈਂਡ ਤੱਕ ਪੂਰੀ ਮਸਤ ਯਾਨੀ ਕਿ ਘੁੰਮਣ ਵਾਲੀ ਆ ਇੱਕ ਵਾਰੀ ਲਾਈਫ ਜ਼ਰੂਰ ਘੁੰਮਣਾ ਚਾਹੀਦਾ ਬੰਦੇ ਨੂੰ ਆਮ ਗਲੈਡ ਕਿ ਅਸੀਂ ਇੱਥੇ ਹੀ ਰਹਿੰਦੇ ਹਾਂ ਬਹੁਤ ਯਾਨੀ ਕਿ ਵਧੀਆ ਤੁਸੀਂ ਰੋਜ਼ ਕੁਛ ਨਾ ਕੁਛ ਨਵਾਂ ਦੇਖ ਸਕਦੇ ਹਾਂ ਹਾਂਜੀ ਤੁਹਾਨੂੰ ਕਿੱਦਾਂ ਦਾ ਲੱਗਾ ਤੁਸੀਂ ਕਿੱਥੇ ਚੜ੍ਹ ਕੇ ਬੈਠੇ ਹੋ ਅਸੀਂ ਮੈਂ ਉੱਤੇ ਚੜ੍ਹਿਆ ਬੈਠਾ ਮੈਂ ਉੱਪਰ ਚੜ੍ਹ ਕੇ ਦੇਖ ਰਿਹਾ ਸੀਗਾ ਬਹੁਤ ਸੋਹਣਾ ਸੋਹਣ ਲੱਗਾ ਕਿ ਨਹੀਂ ਕਿੱਦਾਂ ਲੱਗਾ ਹਾਂ ਬਹੁਤ ਸੋਹਣਾ ਜੀ ਸਾਡੀ ਗੱਡੀ ਨੂੰ ਵੀ ਮੈਂ ਥੋੜ੍ਹੀ ਜਿਹੀ ਰੈਸਟ ਦਵਾ ਦੀ ਆ ਵਿਚਾਰੀ ਥੱਕ ਗਈ ਹੋਣੀ ਉੱਤੇ ਚੜ੍ਹਦੀ ਚੜ੍ਹਦੀ ਉਹ ਸ਼ਾਇਦ ਚੱਲੀਏ ਬਾਈ ਲੇਟ ਹੋ ਰਿਹਾ ਬਹੁਤ ਜ਼ਿਆਦਾ ਚੱਲੀਏ ਫਿਰ ਚਲੋ ਕੋਈ ਗੱਲ ਨਹੀਂ ਅਸੀਂ ਅੱਜ ਕੱਲ੍ਹ ਟਾਈਮ ਪੂਰਾ ਯਾਨੀ ਕਿ ਖਿੱਚਵਾਂ ਜਿਹਾ ਹੀ ਆ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਥੋੜ੍ਹਾ ਜਿਹਾ ਈਜ਼ੀਲੀ ਬਣਾ ਲਈਏ ਸਾਰਾ ਕੁਛ ਅਤੇ ਬਾਕੀ ਦੇਖਦੇ ਅੱਛਾ ਜੀ ਅਸੀਂ ਟਰੰਗੇ ਦੇ ਵਿੱਚ ਹੁਣ ਐਂਟਰ ਕਰ ਚੁੱਕੇ ਹਾਂ ਅਤੇ ਹੁਣ ਅਸੀਂ ਟਰੰਗੇ ਨਹੀਂ ਹਜੇ ਫਿਲਹਾਲ ਜਾਣਾ ਅਸੀਂ ਬਾਹਰੋਂ ਬਾਹਰੋਂ ਵਾਇਆ ਕਿੱਦਾਂ ਬਾਈ ਕਿੱਧਰ ਦੀ ਗ੍ਰੇਟਨ ਥਾਣੀ ਹਾਂ ਵੈਲਕਮ ਬੇ ਥਾਣੀ ਹਾਂਜੀ ਬਾਹਰੋਂ ਬਾਹਰ ਯਾਨੀ ਕਿ ਇੱਕ ਤਰ੍ਹਾਂ ਦਾ ਚੱਲ ਜਾਣਾ ਜਦੋਂ ਅਸੀਂ ਵਾਪਸ ਆਵਾਂਗੇ ਵਾਪਸੀ ਤੇ ਫਿਰ ਤੁਹਾਨੂੰ ਤਿਰੰਗਾ ਵੀ ਦਿਖਾ ਦਾਂਗੇ ਕਿੱਦਾਂ ਦਾ ਯਾਨੀ ਕਿ ਵਨ ਆਫ ਦਾ ਫੇਵਰੇਟ ਜਗ੍ਹਾ ਹੈ ਤਿਰੰਗਾ ਵੀ ਨਹੀਂ ਗੋਰਿਆਂ ਦੀ ਅਤੇ ਆਹ ਦੇਖੋ ਜ਼ਾਹਿਰ ਦਾ ਨਾਗਾ ਫਾਕਾ ਟਾਣੇ ਅਤੇ ਇੱਧਰ ਨੂੰ ਅਸੀਂ ਹੁਣ ਜਾਣਾ ਹੈ ਬਹੁਤ ਸੋਹਣਾ ਵੀ ਰੋਡ ਆ ਇੱਕ ਤਰ੍ਹਾਂ ਦਾ ਆਹ ਪੁਲ ਆ ਗਿਆ ਜੀ ਜਿਹੜਾ ਆਪਣੇ ਰਸਤੇ 'ਚ ਯਾਨੀ ਕਿ ਇੱਕ ਪਾਸੇ ਨੂੰ ਦੂਜੇ ਪਾਸੇ ਨਾਲ ਜੋੜ ਰਿਹਾ ਬਹੁਤ ਸੋਹਣਾ ਵਿਊ ਆ ਇੱਥੇ ਦੇਖੋ ਤੁਸੀਂ ਸਿਟੀ ਦੇਖ ਸਕਦੇ ਹੋ ਉੱਧਰ ਅਤੇ ਬਹੁਤ ਵਧੀਆ ਯਾਨੀ ਕਿ ਦੇਖਣ ਨੂੰ ਇੱਥੇ ਬੋਟਿੰਗ ਕਰ ਰਿਹਾ ਗੋਰਾ ਉਹ ਮੈਨੂੰ ਲੱਗਦਾ ਫਿਸ਼ਿੰਗ ਵਗੈਰਾ ਕਰੂਗਾ ਉਹ ਉੱਥੋਂ ਦਿਖ ਰਿਹਾ ਉਹ ਦੇਖੋ ਬਹੁਤ ਸੋਹਣਾ ਵਿਊ ਆ ਯਾਨੀ ਕਿ ਯਾਰ ਅੱਜ ਤਾਂ ਵੈਦਰ ਵੀ ਬਹੁਤ ਸੋਹਣਾ ਆਹ ਦੇਖੋ ਜੀ ਇਹ ਲਿਖਿਆ ਟੀ ਬੁਕੀ ਇੱਥੇ ਆਪਾਂ ਆ ਗਏ ਟੀ ਬੁਕੀ ਟਾਊਨ 'ਚ ਅਤੇ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਨਿਊਜ਼ੀਲੈਂਡ ਦੀ ਸਭ ਤੋਂ ਭਾਰੀ ਕੀਵੀ ਫਰੂਟ ਦੀ ਖੇਤੀ ਯਾਨੀ ਕਿ ਇੱਥੇ ਕੀਤੀ ਜਾਂਦੀ ਹੈ ਅਤੇ ਜਿੰਨਾ ਵੀ ਆਪਣਾ ਬੰਦਾ ਯਾਨੀ ਕਿ ਕਹਿ ਲਓ ਵੀ ਵੀਰ ਭਰਾ ਪੰਜਾਬੀ ਜ਼ਿਆਦਾਤਰ ਇੱਥੇ ਹੀ ਤੁਹਾਨੂੰ ਮਿਲਣਗੇ ਜਿਹੜੇ ਕਿ ਇੱਥੇ ਇਹਨਾਂ ਨੂੰ ਬਹੁਤ ਯਾਨੀ ਕਿ ਤਰੱਕੀ ਦੇ ਰਹੇ ਆ ਗੋਰਿਆਂ ਨੂੰ ਇਹ ਕੰਮ ਕਰਕੇ ਅਤੇ ਆਪਣੀ ਤਰੱਕੀ ਵੀ ਲੈ ਰਿਹਾ ਜ਼ਰੂਰ ਨੋ ਡਾਊਟ ਅਤੇ ਯਾਨੀ ਕਿ ਪੂਰਾ ਵਧੀਆ
ਫੀਲ ਆ ਜਾਣ ਗਿਆ ਪਿੰਡ ਵਾਲਾ ਵੀਰ ਆਪਣਾ ਇਹ ਵੀ ਇੱਥੇ ਕੰਮ ਕਰਦਾ ਰਿਹਾ ਨੇ ਤਿੰਨ ਚਾਰ ਸਾਲ ਬਾਈ ਨੇ ਵੀ ਲਾਇਆ ਫੁੱਲ ਮਿਹਨਤ ਕੀਤੀ ਆ ਪੋਟੇ ਘਸਾ ਛੱਡੇ ਜਾਣੇ ਉਂਗਲਾਂ ਦੇ ਪੱਕੀ ਗੱਲ ਆ ਇਹਨੇ ਮੈਨੂੰ ਦਿਖਾਉਂਦਾ ਹੁੰਦਾ ਸੀ ਉਦੋਂ ਤੇ ਜਾਣੀ ਕਿ ਫੁੱਲ ਫੁੱਲ ਨੌਲੇਜ ਆ ਬਾਈ ਨੂੰ ਜਾਣੀ ਕਿ ਠੇਕੇਦਾਰ ਬਣਨ ਦੇ ਕਾਬਿਲ ਹੈਗਾ ਇਹ ਕੋ ਹੈਗਾ ਜਾਣੀ ਸਰਟੀਫਿਕੇਟ ਆ ਦੇਖੋ ਫਿਰ ਆਪਣੇ ਵੀਰਾਂ ਲਈ ਫਿਟਨੈਸ ਦਾ ਵੀ ਪੂਰਾ ਧਿਆਨ ਰੱਖਿਆ ਕਿ ਕੁੱਕੇ ਵਾਲੇ ਨੇ ਜਾਣੀ ਕਿ ਜਿੰਮ ਵੀ ਬਹੁਤ ਤਕੜੀ ਬਣਾਈ ਆ ਜਾਣੀ ਕਿ ਹਰ ਚੀਜ਼ ਦੀ ਲੋੜ ਆ ਤੇ ਆ ਗਿਆ ਗੁਰਦੁਆਰਾ ਸਾਹਿਬ ਇੱਥੇ ਆਪਾਂ ਹੁਣ ਜਾਣਾ ਆ ਦਰਸ਼ਨ ਮੇਲੇ ਕਰਦੇ ਆ ਅੰਦਰ ਵੀਰ ਹੋਣਾ ਦਾ ਜਿੱਥੇ ਪ੍ਰੋਗਰਾਮ ਆ ਚਲੋ ਇੱਥੇ ਲੰਗਰ ਹਾਲ ਆ ਜੀ ਲੰਗਰ ਹਾਲ ਚਾਹ ਪਾਣੀ ਛਕਦੇ ਆ ਆਪਣੇ ਵੀਰ ਭਰਾ ਇੱਥੇ ਮਿਲ ਰਹੇ ਸਾਰਿਆਂ ਨੂੰ ਮਲਾਪ ਸਿੰਘ ਸਾਡਾ ਵੀਰ ਸਤਿ ਸ੍ਰੀ ਅਕਾਲ ਬਲਾ ਦੋ ਸਾਡੇ ਵੀਰ ਮਹਾਰਾਜ ਕਹਿੰਦੇ ਰਸਨਾ ਜੰਮੇ ਨਾ ਨਾਮ ਤਿਲ ਤਿਲ ਕਰ ਜਿਸ ਤਰ੍ਹਾਂ ਜਿਹਨੂੰ ਭਾਉਂਦਾ ਏ ਜਿਹਨੂੰ ਚੰਗਾ ਲੱਗਦਾ ਉਹ ਰੱਬ ਦਾ ਉਹ ਨਾਮ ਆਪਣੀ ਰਸਨਾ ਤੋਂ ਉਚਾਰਨ ਕਰਦਾ ਜੇ ਕਿਸੇ ਨੂੰ ਪ੍ਰਤੀਤ ਹੁੰਦਾ ਕਿ ਰੱਬ ਸਾਰਿਆਂ ਤੇ ਕਿਰਪਾ ਕਰਦਾ ਪਿਆ ਤੇ ਉਸ ਰੱਬ ਨੂੰ ਕਿਰਪਾਲੂ ਕਿਹਾ ਜਾਂਦਾ ਕਰੀਬ ਕਿਹਾ ਜਾਂਦਾ ਸੇਵਾ ਚੱਲ ਰਹੀ ਹੈ ਜੀ ਪਕੌੜਿਆਂ ਦੀ ਇੱਧਰ ਕੜੀ ਬਣ ਰਹੀ ਹੈ ਇੱਧਰ ਬੰਦੇ ਸੇਵਾ ਲਈ ਆਏ ਸੀਗੇ ਇਹ ਗੱਲਾਂ ਦੀ ਸੇਵਾ ਚੱਲ ਰਹੀ ਆ ਮੈਂ ਵੀ ਵਿੱਚ ਨਾਲ ਬਹੁਤ ਸੋਹਣਾ ਮਾਹੌਲ ਆ ਜੀ ਪਿੰਡ ਵਾਲਾ ਜਮਾਂ ਆਪਣਾ ਅੱਗੇ ਦੀ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ ਜੀ ਅਤੇ ਸਾਡੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਥੈਂਕ ਯੂ ਵੈਰੀ ਮੱਚ ਧੰਨਵਾਦ ਜੀ ਤੁਹਾਡਾ